ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ 'ਚ ਸਵੇਰ ਹੋ ਗਈ ਜੀ, ਰਾਤ ਆਪਾਂ ਨੇ ਮਤਲਬ ਕਿ ਉਹ ਦੇਖਿਆ ਸੀਗਾ ਉਹਦਾ ਵੀ ਉਹਨੂੰ ਚਾਰਜ ਵਾਸਤੇ ਲਾ ਕੇ, ਅਤੇ ਉਸ ਟਾਈਮ ਆਪਾਂ 63% ਕਰਕੇ ਛੱਡਿਆ ਸੀਗਾ ਇਹ, ਅਤੇ ਹੁਣ ਆਪਾਂ ਦੇਖਦੇ ਹਾਂ ਇਹਨੂੰ ਵੀ ਕਿੱਦਾਂ ਇਹਦਾ ਮਤਲਬ ਕਿ ਬੈਟਰੀ ਕਿੰਨੀ ਕੁ ਰਹਿ ਗਈ, ਉਹ ਤੋਂ ਬਾਅਦ ਇਹਨੂੰ ਲਾ ਕੇ ਦੇਖਾਂਗੇ ਜੀ ਆਪਾਂ ਚਾਰਜ 'ਤੇ। ਚਾਰਜ 'ਤੇ ਲਾਉਣ ਤੋਂ ਬਾਅਦ ਕਿਆ ਉਹ ਹੁੰਦਾ ਹੈ, ਠੀਕ ਹੈ ਵੀ ਪ੍ਰੋਬਲਮ ਆਉਂਦੀ ਹੈ ਕਿ ਨਹੀਂ। ਅਤੇ ਹੁਣ ਪਹਿਲਾਂ ਆਪਾਂ ਇਹਨੂੰ ਔਨ ਕਰਕੇ ਦੇਖਦੇ ਹਾਂ, ਅਤੇ ਔਨ ਕੀਤਾ ਆਰਾਮ ਨਾਲ ਔਨ ਹੋ ਗਿਆ ਜਿਹੜਾ ਇਹ, ਅਤੇ 60% ਬੈਟਰੀ ਹੈ, ਮਤਲਬ ਕਿ ਰਾਤ ਆਪਾਂ 63% 'ਤੇ ਛੱਡੀ ਸੀਗੀ, ਹੁਣ 60% ਬੈਟਰੀ ਹੋ ਗਈ ਹੈ। ਅਤੇ ਠੀਕ ਹੈ ਜੀ, ਹੁਣ ਇਸ ਟਾਈਮ ਮੈਂ ਫੋਲੋ ਮੋਡ ਦੇ ਵਿੱਚ ਲੱਗਿਆ ਹੋਇਆ, ਅਤੇ ਇਹਨੂੰ ਆਪਾਂ ਰੀਸੈਂਟਰ ਕਰਦੇ ਹਾਂ, ਡਬਲ ਕਲਿੱਕ ਕਰਕੇ ਰੀਸੈਂਟਰ ਹੋ ਗਿਆ ਆਪਾਂ, ਟਰੈਕ ਮੋਡ ਜਿਹੜਾ ਔਨ ਆਪਣੇ ਆਪ ਹੋ ਜਾਂਦਾ ਇਹ, ਇਹਨੂੰ ਸੈਟਿੰਗ 'ਚ ਜਾ ਕੇ ਔਫ ਕਰਦੇ ਹਾਂ। ਠੀਕ ਹੈ ਜੀ, ਫੋਲੋ ਟਰੈਕ ਲੱਗਿਆ ਹੋਇਆ ਸੀਗਾ ਉਹ ਬੰਦ ਕਰਤਾ ਆਪਾਂ ਨੇ, ਹੁਣ ਜਿਹੜਾ ਅੱਗੇ ਜਿੱਦਣ ਨੂੰ ਆਪਾਂ ਚਾਹੂੰਗੇ ਉੱਦਣ ਨੂੰ ਇਹ ਹੋ ਜੂਗਾ ਇਹ। ਅਤੇ ਹੁਣ ਆਪਾਂ ਇਹਨੂੰ ਲਾਉਂਦੇ ਹਾਂ ਚਾਰਜ 'ਤੇ, ਚਾਰਜ 'ਤੇ ਲਾ ਕੇ ਇਹਨੂੰ ਫਿਰ ਬੰਦ ਕਰੀਏ, ਬੰਦ ਕਰਕੇ ਆਪਾਂ ਵਿੱਚੋਂ ਦੁਬਾਰੇ ਕਵਰ ਦੇ ਵਿੱਚ ਪਾ ਦਿੰਦੇ ਹਾਂ, ਇਹਨੂੰ ਕਵਰ ਦੇ ਵਿੱਚ ਪਾ ਕੇ ਹੁਣ ਇੱਥੇ ਆਪਣਾ ਚਾਰਜਰ ਲੱਗਿਆ ਹੈ। ਹੁਣ 60% ਸੀਗੀ ਇਹਦੀ ਬੈਟਰੀ, ਅਤੇ ਇਹਨੂੰ ਲਾ ਕੇ ਇੱਥੇ ਆਪਾਂ ਛੱਡ ਦਿੰਦੇ ਹਾਂ, ਤਕਰੀਬਨ 20 ਮਿੰਟ ਵਾਸਤੇ ਛੱਡ ਦਿੰਦੇ ਹਾਂ। ਚਾਰਜ ਹੋਣਾ ਸਟਾਰਟ ਹੋ ਗਿਆ ਇਹ, ਇਹਦੇ 'ਚ ਇੱਕ ਗ੍ਰੀਨ ਕਲਰ ਦੀ ਲਾਈਟ ਅੰਦਰ ਬਲਿੰਕ ਕਰਦੀ ਹੁੰਦੀ ਹੈ, ਅਤੇ ਹੁਣ ਉੱਪਰ ਕਵਰ ਪਿਆ ਹੋਇਆ ਇਹਦੇ, ਉਹਦੇ ਕਰਕੇ ਦਿਖਣੀ ਨਹੀਂ ਹੈਗੀ। ਅਤੇ ਚਲੋ ਜਦ ਤੱਕ ਇੱਦਾਂ ਕਰਦੇ ਹਾਂ, ਹੁਣ ਸ਼ਹਿਆਦ ਸਿੰਘ ਦਾ ਟਾਈਮ ਹੋਇਆ ਪਿਆ ਇਹ ਸਕੂਲ ਛੱਡਣੇ ਦਾ, ਅਤੇ ਉਹਨੂੰ ਸਕੂਲ ਛੱਡਿਆ ਹੀ ਹੈ, ਅਤੇ ਉਸ ਤੋਂ ਬਾਅਦ ਆ ਕੇ ਚੈੱਕ ਕਰਦੇ ਹਾਂ ਜੀ ਇਹਨੂੰ ਵੀ ਕਿਆ ਰਿਪੋਰਟ ਹੈ ਇਹਦੀ। ਵੀ ਚਲੇ ਹੁਣ ਸ਼ਹਿਆਦ ਨੂੰ ਸਕੂਲ ਛੱਡਣ, ਜਦ ਤੱਕ ਮੈਂ ਕਿਹਾ ਵੀ ਜ਼ਿਆਦਾ ਤੱਕ ਜਿਹੜਾ ਕੈਮਰਾ ਲੱਕੀ ਵਾਲਾ ਚਾਰਜ ਹੁੰਦਾ ਏ, ਉਨੀ ਦੇਰ ਆਪਾਂ ਇਹਨਾਂ ਸ਼ਹਿਆਦ ਇਹਨਾਂ ਨੂੰ ਸਕੂਲ ਛੱਡਿਆ ਹੀ ਏ, ਅਤੇ ਹੁਣ ਇਸ ਟਾਈਮ ਵੇਟ ਕਰ ਰਹੇ ਹਾਂ ਅਸੀਂ ਸ਼ਖਸ਼ਮ ਦੀ, ਸ਼ਖਸ਼ਮ ਆ ਰਿਹਾ ਏ ਆਪਣਾ ਘਰ ਤੋਂ। ਅਤੇ ਅਸਲ ਦੇ ਵਿੱਚ ਇਹਨਾਂ ਦਾ ਸਕੂਲ ਥੋੜ੍ਹਾ ਜਲਦੀ ਹੋ ਗਿਆ, ਅਤੇ ਦੁਕਾਨਾਂ ਅਸੀਂ ਖੋਲ੍ਹਦੇ ਹਾਂ 8 ਵਜੇ ਤੋਂ ਬਾਅਦ, ਇਹ ਲਗਭਗ 8 ਵਜੇ ਤੋਂ, ਮੈਂ ਤਾਂ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਹੋ ਜਾਂਦਾ, ਮੇਰਾ ਤਾਂ 9, 9:30, 10 ਵੱਜ ਜਾਂਦੇ ਆ, ਪਰ ਜਿਹੜੀ ਬਾਕੀ ਹੈਗੇ ਸਾਰੇ 8 ਕੁ ਵਜੇ ਖੋਲ੍ਹਦੇ, ਇਸ ਕਰਕੇ ਮਾਰਕੀਟ ਵੀ ਇਸ ਟਾਈਮ ਸਾਰੀ ਉਹ ਬੰਦ ਪਈ ਹੈ, ਅਤੇ ਬਾਹਰ ਵੀ ਇੱਧਰ ਵੀ ਅਤੇ ਪਿੱਛੇ ਵੀ ਸਾਰੀ ਮਾਰਕੀਟ ਬੰਦ ਪਈ ਹੈ। 1-2 ਦੁਕਾਨਾਂ ਜਿਹੜੀਆਂ ਸਾਜਰੇ ਸਾਜਰੇ ਖੋਲ੍ਹਦੀਆਂ ਬਸ ਉਹੀ ਹੈ, ਬਾਕੀ ਤਾਂ ਸਾਰੀਆਂ ਲਗਭਗ ਬੰਦ ਹੈ ਹਲੇ। ਅਤੇ ਲਓ ਜੀ ਆ ਗਿਆ ਸ਼ਖਸ਼ਮ ਵੀ, ਉਹ ਸ਼ਖਸ਼ਮ ਦਾ ਛੋਟਾ ਜਿਹਾ ਬ੍ਰਦਰ ਨਾਲ ਉਹਦੇ ਪਾਪਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਹੈ, ਠੀਕ ਹੈ, ਚੱਲੀਏ ਫਿਰ ਸਕੂਲ ਨੂੰ। ਹੁਣ ਸ਼ਹਿਆਦ ਅਤੇ ਸ਼ਖਸ਼ਮ ਨੂੰ ਛੱਡ ਕੇ ਵਾਪਸ ਪਹੁੰਚ ਗਏ ਘਰ, ਅਤੇ ਹੁਣ ਮੇਰਾ ਵੀ ਤਿਆਰ ਹੋਣ ਦਾ ਕੋਈ ਖਾਸ ਜ਼ਿਆਦਾ ਨਹੀਂ ਰਹਿ ਗਿਆ, ਸਿਰਫ ਦਮਾਲਾ ਸਜਾਉਣਾ ਅਤੇ ਸਿਰੇ ਕੱਪੜੇ ਉਹ ਚੇਂਜ ਕਰਨੇ ਆ, ਅਤੇ ਉਹਦੇ ਬਾਅਦ ਆਪਾਂ ਵੀ ਤਿਆਰ ਹੋ ਜਾਣਾ ਦੁਕਾਨ ਵਾਸਤੇ। ਅਤੇ ਸ਼ਹਿਆਦ ਦੇ ਸਕੂਲ ਜਲਦੀ ਹੋਣ ਦੇ ਨਾਲ ਮੇਰਾ ਵੀ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਮੈਂ ਵੀ ਛੇਤੀ ਥੋੜ੍ਹਾ ਜਿਹਾ ਦੁਕਾਨ ਖੋਲ੍ਹਣ ਯੋਗ ਹੋ ਜਾਂਦਾ ਹੈ, ਨਹੀਂ ਤਾਂ ਮੈਂ ਇੱਥੇ ਘਰ ਹੀ ਕੋਈ ਨਾ ਕੋਈ ਮਾੜਾ ਮੋਟਾ ਲੇਜ਼ੀ ਬਣਾ ਜਿਹਾ ਕਰਕੇ ਬੈਠਾ ਰਹਿੰਦਾ ਸੀਗਾ। ਅਤੇ ਹੁਣ ਕਾਫੀ ਟਾਈਮ ਹੋ ਗਿਆ ਚਾਰਜ ਲੱਗੇ ਹੋਏ ਨੂੰ, ਅਤੇ ਹੁਣ ਦੇਖੀਏ ਆਪਾਂ ਖੋਲ੍ਹ ਕੇ ਇਹਨੂੰ। ਇਹ ਖੋਲ੍ਹ ਲਿਆ ਆਪਾਂ ਨੇ, ਇਹ ਪਰ ਚਾਰਜ ਪਾ ਲੱਗਿਆ ਸੀਗਾ, ਲਈਏ ਤਾਰ, ਆਹ ਬਾਹਰ ਚੱਲਦੇ ਥੋੜ੍ਹਾ ਜਿਹਾ, ਇੱਥੇ ਰੋਸ਼ਨੀ ਜੀ ਹੈਗੀ, ਇੱਥੇ ਰੋਸ਼ਨੀ ਘੱਟ ਹੈ ਥੋੜ੍ਹੀ ਜੀ, ਅਤੇ ਇੱਥੇ ਦੇਖਦੇ ਹਾਂ ਉਹਨੂੰ ਆਪਾਂ ਔਨ ਕਰਕੇ ਨਾ। ਔਨ ਕਰਿਆ ਆਪਾਂ ਨੇ, ਗੱਲ ਪੱਕੀ ਹੈ ਜੀ, ਪਹਿਲਾਂ ਆਪਾਂ ਨੇ 60% 'ਤੇ ਇਹਨੂੰ ਚਾਰਜ ਲਾਇਆ ਸੀਗਾ, ਪਰ ਇਹ ਔਨ ਨਹੀਂ ਹੋਇਆ ਹੈਗਾ। ਇੱਥੇ ਤੋਂ ਵੀ ਔਨ ਹੁੰਦਾ ਵੈਸੇ ਇਹ, ਇੱਥੇ ਤੋਂ ਵੀ ਨਹੀਂ ਹੋ ਰਿਹਾ, ਹੁਣ ਇਹਦਾ ਕਾਰਨ ਕਿਆ ਹੈ ਇਹ ਵੀ ਦੇਖਣਾ ਪੈਣਾ। ਹੁਣ ਤਕਰੀਬਨ 1.5 ਘੰਟੇ ਤੋਂ ਪਲੱਸ ਚਾਰਜ ਪਰ ਲਾ ਕੇ ਛੱਡਿਆ ਸੀਗਾ ਇਹ, ਅਤੇ ਹੁਣ ਇੱਦਾਂ ਕਰਦੇ ਹਾਂ ਆਪਾਂ, ਅਤੇ ਇਹਨੂੰ ਨਾਲ ਲਾਉਂਦੇ ਹਾਂ ਆਪਾਂ ਚਾਰਜ 'ਤੇ, ਇਹ ਔਨ ਕਰਕੇ ਦੇਖਦੇ ਹਾਂ। ਚਾਰਜ 'ਤੇ ਲਾਇਆ ਆਪਾਂ ਨੇ, ਚਾਰਜ 'ਤੇ ਲਾਉਂਦੇ ਸਰ ਔਨ, ਅਤੇ ਬੈਟਰੀ ਐਕਚੁਅਲੀ 24% ਹੈ ਸੱਚੀਓ, ਜੋ
ਕੀ ਕਹਿੰਦਾ ਹੁੰਦਾ ਨਾ ਵੀ ਹਾਂ ਇਹਦੇ ਵਿੱਚ ਸਿਰਫ 24% ਰਹਿ ਜਾਂਦੀ ਹੈ ਅਤੇ ਫੋਕਸ ਕਰਕੇ ਇੱਥੇ ਸ਼ਾਇਦ ਦਿਖੇ ਵੀ 24% ਹੀ ਬੈਟਰੀ ਸ਼ੋਅ ਕਰਦੀ ਹੈ। ਹੁਣ ਇਹਦੇ ਬਾਅਦ ਇਹਨੇ ਇੱਕ ਵਾਰੀ ਔਨ ਹੋ ਗਿਆ ਇਹ, ਹੁਣ ਇਹਨੂੰ ਆਪਾਂ ਔਫ ਕਰ ਦਿੰਦੇ ਹਾਂ ਇੱਥੇ ਦੇਖਦੇ ਹਾਂ ਲਓ ਜੀ, ਅਤੇ ਇਹਨੂੰ ਆਪਾਂ ਕੱਢੀਏ ਵਿੱਚੋਂ ਬਾਹਰ ਅਤੇ ਹੁਣ ਔਨ ਕਰਕੇ ਦੇਖਦੇ ਹਾਂ ਜੀ, ਫੇਰ ਨਹੀਂ ਹੋਇਆ। ਇੱਥੇ ਰੈੱਡ ਲਾਈਟ ਆ ਥੋੜ੍ਹੀ ਜਿਹੀ ਆ ਕੇ, ਹੁਣ ਇਹਨੂੰ ਥੋੜ੍ਹੀ ਦੇਰ ਚਾਰਜ ਪਰ ਛੱਡਣਾ ਹੀ ਪੈਣਾ ਮੈਨੂੰ ਲੱਗਦਾ। ਚਾਰਜ ਪਰ ਲੱਗੇ ਤਾਂ ਵੀ ਔਨ ਨਹੀਂ ਹੁੰਦਾ, ਉਹਨੇ ਇੱਥੇ ਰੱਖ ਦਈਏ ਆਪਾਂ ਚਾਰਜ 'ਤੇ ਲਾ ਕੇ। ਇਸ ਤੋਂ ਬਾਅਦ ਫਿਰ ਹੁਣ ਦੇਖਦੇ ਹਾਂ, ਹੁਣ ਜਦ ਫਿਰ ਇੱਕ ਵਾਰੀ ਡੀ ਜੇ ਆਈ ਦੇ ਸਰਵਿਸ ਸੈਂਟਰ ਜਾਣਾ ਪਊਗਾ, ਫਿਰ ਪਤਾ ਲੱਗੂਗਾ ਇਹਦੇ ਬਾਰੇ ਵੀ ਕਿਆ ਪ੍ਰੋਬਲਮ ਹੈ। 20 ਮਿੰਟ ਹੋ ਗਏ ਲਗਭਗ ਚਾਰਜ ਲਾਏ ਨੂੰ, ਅਤੇ ਹੁਣ ਦੇਖਦੇ ਹਾਂ ਇਹਨੂੰ ਵੀ ਕਿਆ ਇਹਦਾ ਉਹ ਹੈ, ਅਤੇ ਚਾਰਜ ਪਰ ਲੱਗਿਆ ਹੋਇਆ ਹੈ ਅਤੇ ਚਾਰਜ ਪਰ ਲੱਗ ਗਏ ਹੋਏ ਨੂੰ ਇਹ ਔਨ ਕਰਕੇ ਦੇਖਦੇ ਇੱਕ ਵਾਰੀ। ਲਓ ਜੀ ਹੁਣ ਔਨ ਹੋ ਗਿਆ ਅਤੇ 71% ਬੈਟਰੀ ਵੀ ਹੋ ਗਈ ਤਕਰੀਬਨ 15-20 ਮਿੰਟ ਦੇ ਵਿੱਚ। ਪਰ ਜਦੋਂ ਪਹਿਲੀ ਵਾਰੀ ਇਹਨੂੰ ਔਨ ਕੀਤਾ ਸੀਗਾ ਤਾਂ ਉਦੋਂ ਤਾਂ ਔਨ ਹੋ ਗਿਆ ਸੀ, ਮੁੜ ਕੇ ਜਦੋਂ ਆਪਾਂ ਨੇ ਚਾਰਜ ਲਾਇਆ, ਚਾਰਜ ਲਾਉਣ ਤੋਂ ਬਾਅਦ ਇਹਦਾ ਕੀ ਹੋਇਆ ਵੀ ਬੈਟਰੀ ਆਪਣੇ ਆਪ 24% 'ਤੇ ਚਲੇ ਗਈ, ਅਤੇ ਹੁਣ ਦੁਬਾਰੇ ਚਾਰਜ ਲਾਇਆ ਏ ਅਤੇ ਫਿਰ 71% 'ਤੇ ਦੁਬਾਰੇ ਆ ਗਈ। ਹੁਣ ਇਹਨੇ ਸਾਰਾ ਦਿਨ ਚੱਲੀ ਜਾਣਾ, ਪਰ ਕੱਲ੍ਹ ਨੂੰ ਫਿਰ ਸਵੇਰੇ ਇਹੀ ਚੱਕਰ ਹੋਣਾ, ਜਾਂ ਸਵੇਰੇ ਪਹਿਲੇ ਚਾਰਜ ਲਾਉਣਾ ਏ, ਫਿਰ ਇੰਨੀ ਬੈਟਰੀ ਦੁਬਾਰੇ ਆਪਣੇ ਆਪ ਡਰੇਨ ਹੋ ਜਾਣੀ ਹੈ ਅਤੇ 24% 'ਤੇ ਚਲੇ ਜਾਣੀ ਹੈ, ਨਾ ਵਧਣੀ ਹੈ ਨਾ ਘਟਣੀ ਹੈ। ਅਤੇ ਉਸ ਤੋਂ ਬਾਅਦ ਫਿਰ ਇੱਕ ਵਾਰੀ ਤਾਰੂੰਗੇ ਇਹਨੂੰ ਔਨ ਕਰਨ ਦੀ ਕੋਸ਼ਿਸ਼ ਕਰੂੰਗੇ, ਉਸ ਤੋਂ ਬਾਅਦ ਫਿਰ ਦੁਬਾਰੇ ਇਹਨੂੰ ਬੈਟ ਲਾਉਂਗੇ ਨਾ ਚਾਰਜ ਪਰ, ਫਿਰ ਇਹਨੇ ਮਤਲਬ ਕਿ ਅੱਗੇ ਹੋਣਾ ਹੈ। ਜਾਂ ਤਾਂ ਕੋਈ ਇਹਦਾ ਇਹ ਫੀਚਰ ਆ ਇਹੋ ਜਿਹਾ, ਫਿਰ ਹੁਣ ਸਾਨੂੰ ਪਤਾ ਨਹੀਂ ਹੈਗਾ ਵੀ ਕਿਆ ਚੱਕਰ ਹੈ ਕਿਆ ਨਹੀਂ, ਇੱਕ ਵਾਰੀ ਇਹ ਡੀ ਜੇ ਆਈ ਦੇ ਉੱਥੇ ਜਾ ਕੇ ਹੀ ਪਤਾ ਲੱਗਣਾ ਆਪਾਂ ਨੂੰ, ਠੀਕ ਹੈ ਜੀ। ਅਤੇ ਬਾਕੀ ਹੁਣ ਲੱਕੀ ਨੂੰ ਵੀ ਦੱਸਦੇ ਹਾਂ ਇਹਦੇ ਬਾਰੇ ਵੀ ਕਿਆ ਇੱਦਾਂ ਦਾ, ਮਤਲਬ ਕਿ ਮੇਰੇ ਕੋਲ ਵੀ ਇਹੀ ਸੇਮ ਤੇਰਾ ਐਕਸਪੀਰੀਅੰਸ ਰਿਹਾ ਜਿਹੜਾ ਤੇਰੇ ਕੋਲ ਹੈ। ਔਰ ਹੁਣ ਇਹਨੂੰ ਇੱਕ ਵਾਰੀ ਔਨ ਹੋ ਗਿਆ, ਹੁਣ ਇਹਨੂੰ ਆਪਾਂ ਆਫ ਕਰਦੇ ਹਾਂ, ਆਫ ਕੀਤਾ, ਹੁਣ ਦੁਬਾਰਾ ਔਨ ਕਰੀਏ। ਲਓ ਜੀ ਹੁਣ ਆਉਣਾ, ਜਿੰਨੀ ਵਾਰੀ ਮਰਜ਼ੀ ਔਨ ਕਰ ਲਓ ਉੱਨੀ ਵਾਰੀ ਆਉਣਾ, 72% ਬੈਟਰੀ ਜਿਹੜੀ ਹੈਗੀ ਇਹਦੀ ਸ਼ੋਅ ਕਰਦਾ ਇਹ। ਲੱਕੀ ਆਇਆ ਸੀਗਾ ਉਹਦੇ ਇਹਦੇ ਬਾਰੇ ਗਿੰਬਲ ਬਾਰੇ ਜਿਹੜੇ ਆਪਾਂ ਨੇ ਉਹ ਕਰਨਾ ਸੀਗਾ, ਇਹਦਾ ਕੰਪਲੇਂਟ ਕਰਨੀ ਸੀਗੀ, ਜਾਂ ਫਿਰ ਚੰਡੀਗੜ੍ਹ ਸੋਚਿਆ ਸੀਗਾ ਵੀ ਜਾ ਕੇ ਆਉਂਗੇ ਵੀ ਦੇਖਦੇ ਹਾਂ ਉੱਥੇ ਜਾ ਕੇ। ਪਰ ਐਕਚੁਅਲੀ ਪ੍ਰੋਬਲਮ ਇਹ ਆਈ ਕਿ ਇਹਨਾਂ ਦਾ ਚੰਡੀਗੜ੍ਹ ਕੋਈ ਸਰਵਿਸ ਸਟੇਸ਼ਨ ਹੀ ਨਹੀਂ ਹੈਗਾ, ਨਾ ਸਰਵਿਸ ਸੈਂਟਰ ਕੋਈ ਨਹੀਂ ਹੈਗਾ। ਜਿਹੜੇ ਬੰਦਾ ਡੀਲਰ ਹੈ ਜਿਹਤੋਂ ਕਾਲ ਕਰੀ ਸੀਗੀ, ਉਹ ਤੋਂ ਵੀ ਨਹੀਂ ਕੁਛ ਪਤਾ ਲੱਗਿਆ ਹੈਗਾ ਵੀ ਕੌਣ ਕਿਆ ਹੋਊਗਾ। ਉਹ ਕਹਿੰਦਾ ਡੱਬੇ ਪਰ ਨੰਬਰ ਹੋਊਗਾ ਜਾਂ ਕੁਛ ਹੋਰ ਹੈ, ਅਤੇ ਡੱਬੇ ਪਰ ਵੀ ਮੈਂ ਸਾਰੇ ਪਾਸੇ ਲੱਭ ਲਿਆ, ਮੈਨੂੰ ਕਿਤੇ ਨੰਬਰ ਮਿਲਿਆ ਹੀ ਨਹੀਂ ਹੈਗਾ ਇਹਦੇ ਪਰ, ਅਤੇ ਕੋਈ ਮੈਨੂੰ ਟੋਲ ਫਰੀ ਨੰਬਰ ਨਹੀਂ ਮਿਲਿਆ ਹੈਗਾ। ਅਤੇ ਫਿਰ ਮੈਂ ਕਿਆ ਕੀਤਾ, ਫਿਰ ਮੈਂ ਔਨਲਾਈਨ ਸਰਚ ਕੀਤਾ ਸੀਗਾ, ਉਹਦੇ ਵਿੱਚੋਂ ਮੈਨੂੰ ਇੱਕ ਦਿੱਲੀ ਤੋਂ ਗਾਜ਼ੀਆਬਾਦ ਪਤਾ ਨਹੀਂ ਦਿੱਲੀ ਤੋਂ ਮਤਲਬ ਕਿ ਨੰਬਰ ਮਿਲਿਆ ਸੀਗਾ ਇੱਕ, ਉਹਨੂੰ ਮੈਂ ਕਾਲ ਕਰਕੇ ਪੁੱਛਿਆ, ਉਹਨਾਂ ਨੇ ਵੀ ਅੱਗੇ ਇੱਕ ਵਟਸਐਪ ਨੰਬਰ ਦੇ ਦਿੱਤਾ, ਕਹਿੰਦੇ ਇਹਦੇ ਪਰ ਵੀਡੀਓ ਪਾ ਦਿਓ, ਅਤੇ ਉਹ ਪਾਈ ਹੋਈ ਹੈ। ਉਹਦਾ ਹਾਲੇ ਤੱਕ ਉਹਨਾਂ ਨੇ ਸੀਨ ਨਹੀਂ ਕੀਤੀ, ਤਕਰੀਬਨ ਮੈਂ ਕਹਿੰਦਾ 2 ਘੰਟੇ ਹੋ ਗਏ ਮੈਨੂੰ, ਪਰ ਮਤਲਬ ਕਿ ਊਂ ਚੱਲਣੇ ਨੂੰ ਬਹੁਤ ਵਧੀਆ, ਚੱਲਣੇ ਨੂੰ ਬਹੁਤ ਵਧੀਆ ਚੱਲੀ ਜਾਵੇ, ਪਰ ਆਹੀ ਹੈ ਵੀ ਚਾਈਨੀਜ਼ ਚੀਜ਼ਾਂ ਦੀ ਉਰੇ ਆਪਣੇ ਹੋਣੀ ਹੈਗੀ, ਪਹਿਲਾਂ ਸਰਵਿਸ ਸੈਂਟਰ ਜ਼ਰੂਰ ਚੈੱਕ ਕਰਨਾ ਚਾਹੀਦਾ, ਸਾਡੀ ਗਲਤੀ ਹੋਈ ਹੈ ਅਸੀਂ ਵੀ ਸਰਵਿਸ ਸੈਂਟਰ ਨਹੀਂ ਪਹਿਲਾਂ ਚੈੱਕ ਕਰੇ ਵੀ ਆਪਣੇ ਚੰਡੀਗੜ੍ਹ 'ਚ ਹੈਗੇ ਕਿ ਨਹੀਂ ਹੈਗੇ, ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਆ ਜਾਵੇ। ਹੁਣ ਨੈਕਸਟ ਟਾਈਮ ਕੋਈ ਵੀ ਇਹੋ ਜਿਹਾ ਕੈਮਰਾ ਲੈਣਾ ਨਾ, ਪਹਿਲਾਂ ਇਹ ਚੀਜ਼ ਦੇਖਣੀ ਹੈ ਵੀ ਸਰਵਿਸ ਸੈਂਟਰ ਇੱਥੇ ਹੋਵੇ, ਕਿਉਂ ਬਾਕੀ ਊਂ ਤਾਂ ਬਹੁਤ ਵਧੀਆ ਚੱਲਦਾ, ਪਰ ਆਏ ਵੀ ਸਵੇਰੇ ਇੱਕ ਵਾਰੀ ਜਿਹੜਾ ਉਹ ਹੁੰਦਾ ਹੈ ਉਹ ਪ੍ਰੋਬਲਮ ਹੈ ਵੀ ਜੇ ਹੁਣ ਅੱਜ ਇਹਨੂੰ ਪ੍ਰੋਬਲਮ ਨੂੰ ਅਸੀਂ ਇਗਨੋਰ ਕਰਦੇ ਹਾਂ, ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਹੋਰ ਵੱਡੀ ਮਤਲਬ ਕਿ ਆਪਾਂ ਪ੍ਰੋਬਲਮ ਨੂੰ ਉਹ ਦਈਏ, ਇਨਵੀਟੇਸ਼ਨ ਦਈਏ, ਹੈ ਨਾ। ਅਤੇ ਲੱਕੀ ਦੇ ਇਹਦੀ ਪ੍ਰੋਬਲਮ ਸੀਗੀ ਜਿਹੜੀ, ਇਹ ਸੋਲਵ ਤਾਂ ਹੋ ਜੂਗੀ ਪਰ ਜਾਣਾ ਪੈਣਾ ਸਾਨੂੰ ਦਿੱਲੀ। ਅਤੇ ਲੱਕੀ ਦਾ ਹੁਣ ਮਨ ਨਹੀਂ ਮੰਨਦਾ ਵੀ ਇੰਨੀ ਦੂਰ ਜਾ ਕੇ ਮੈਂ ਕਰੂੰਗਾ ਕਿਆ, ਕਹਿੰਦਾ ਫਿਰ ਐਂ ਕਰਦੇ ਹਾਂ, ਕਹਿੰਦਾ ਔਖਾ ਸੌਖਾ ਮੈਂ ਇੱਕ 2 ਵਾਰੀ ਚਾਰਜ ਲਾ ਕੇ ਕਰਨਾ, ਉਹ ਕਰ ਲਿਆ ਕਰੂੰਗਾ, ਵੀ ਇੱਕ ਵਾਰੀ ਚਾਰਜ ਲਾਇਆ ਮੁੜ ਕੇ ਫਿਰ ਹੈ। ਅਤੇ ਅਸੀਂ ਵਟਸਐਪ 'ਤੇ ਬਣੇ ਤਾਂ ਹੋਏ ਉਹਨਾਂ ਨਾਲ, ਉਹ ਕਹਿੰਦੇ ਸਾਨੂੰ ਕੋਰੀਅਰ ਕਰ ਦਿਓ, ਫਿਰ ਸਾਡੇ ਦਿਲ 'ਚ ਇੱਕ ਧੜਕਾ ਹੈ ਵੀ ਕਿਤੇ ਸਾਡੀ 35,000 ਦੀ ਚੀਜ਼ ਖੂਹ ਖਾਤੇ ਨਾ ਜਾ ਜਾਵੇ, ਕਿਉਂਕਿ ਉਹ ਵੀ ਅਸੀਂ ਯੂਟਿਊਬ 'ਤੇ ਇਹਨੇ ਅਦਰ ਪਰ 'ਤੇ ਸਰਚ ਕਰਿਆ, ਕੋਈ ਇਹਨਾਂ ਦੀ ਆਪਣੀ ਵੈਬਸਾਈਟ ਨਹੀਂ ਸੀਗੀ, ਅਤੇ ਉੱਥੇ ਜਾ ਕੇ ਦੇਖਿਆ ਜਾ ਸਕਦਾ, ਉਹ ਲੈ ਦੀ ਗੱਲ ਵੀ ਦੇਖ ਲਾਂਗੇ ਵੀ ਹਾਂ, ਹੈ ਨਾ, ਜਾ ਕੇ ਦੇਖ ਲਾਂਗੇ। ਅਜੇ ਮੈਂ 2-4 ਦਿਨ ਟਰਾਈ ਕਰਦੇ ਹਾਂ, ਮਤਲਬ ਕਿ ਉਹਨਾਂ ਦਾ ਲੱਭਦੇ ਆ ਆਪਾਂ ਹੱਲ, ਠੀਕ ਹੈ। ਕੋਈ ਨੁਕਸ ਪ੍ਰੋਬਲਮ ਤਾਂ ਹੈ ਨਹੀਂ, ਪ੍ਰੋਬਲਮ ਹੋਈ ਹੈ, ਨੁਕਸ ਨਹੀਂ ਹੈਗਾ, ਦਿੱਕਤ ਹੈ, ਪ੍ਰੋਬਲਮ ਨਹੀਂ ਹੈਗੀ, ਦਿੱਕਤ ਹੈ, ਮਤਲਬ ਕਿ ਚੱਲਣੇ ਨੂੰ ਬਹੁਤ ਵਧੀਆ ਹੈ, ਚੱਲਣੇ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਠੀਕ ਹੈ ਜੀ ਸਵੇਰ ਦਾ ਆਨ ਨਹੀਂ ਕਰਿਆ ਆਨ ਵੀ ਨਹੀਂ ਕਰਿਆ ਆਨ ਕਰ ਹੁਣ ਆਨ ਕਰਨੇ ਹੁਣ ਤਾਂ ਸਾਰਾ ਦਿਨ ਬਾਕੀ ਆਰਾਮ 95% ਹੈ ਤਾਂ ਹਾਂ ਸਵੇਰ ਦਾ ਪਿਆ ਬੰਦ ਪਿਆ ਆਪਾਂ ਸਵੇਰ ਤੇ ਬੰਦ ਰੱਖੀਏ ਸ਼ਾਮ ਤੱਕ ਦੂਜੇ ਦਿਨ ਤੱਕ ਅੱਛਾ ਇੱਕ ਚੀਜ਼ ਹੋਰ ਕਰਕੇ ਦੇਖਦੇ ਹਾਂ ਹਰੇਕ ਦਾ ਇੱਕ ਚੀਜ਼ ਦਾ ਰੋਲ ਹੁੰਦਾ ਹੈ ਆਪਾਂ ਕਿਆ ਕਰਦੇ ਹਾਂ ਕੋਈ ਵੀ ਮੋਬਾਈਲ ਫੋਨ ਲੈਂਦੇ ਹਾਂ ਜਾਂ ਕੁਛ ਹੋਰ ਲੈਂਦੇ ਹਾਂ ਕਸਟਮਰ ਕੇਅਰ ਜਾਂਦੇ ਸਰ ਪਹਿਲਾਂ ਕਿਆ ਕਰਦੇ ਹਾਂ ਰੀਸੈਟ ਮਾਰ ਦਿੰਦੇ ਹਾਂ ਇੱਕ ਵਾਰੀ ਆਪਾਂ ਇਹਨੂੰ ਵੀ ਫੈਕਟਰੀ ਰੀਸੈਟ ਮਾਰ ਕੇ ਦੇਖਦੇ ਹਾਂ ਇਹ ਜੇ ਫੰਕਸ਼ਨ ਹੋਊਗਾ ਕੋਈ ਨਾ ਕੋਈ ਤਾਂ ਫੈਕਟਰੀ ਰੀਸੈਟ ਦਾ ਫੈਕਟਰੀ ਰੀਸੈਟ ਮਾਰ ਕੇ ਦੇਖਦੇ ਹਾਂ ਫਿਰ ਹਾਲੀ ਘੜੀ ਤਾਂ ਅੱਜ ਲੈ ਕੇ ਜਾਣਾ ਆਪਣੇ ਘਰ ਨੂੰ ਕੋਈ ਚੱਕਰ ਨਹੀਂ ਹਾਂ ਇਹ ਹੈ ਕੋਈ ਵੀਡੀਓ ਨਹੀਂ ਬਣਾਉਣੀ ਹੈਗੀ ਤੇ ਮੈਂ ਦੇਖਦਾ ਫਿਰ ਇਹਨੂੰ ਇੱਕ ਵਾਰੀ ਰੀਸੈਟ ਮਾਰ ਕੇ ਦੇਖਦਾ ਫਿਰ ਸਵੇਰੇ ਦੇਖਦੇ ਇੱਕ ਵਾਰੀ ਰੀਸੈਟ ਤੋਂ ਬਾਅਦ ਵੀ ਕਿਆ ਉਹ ਆਉਂਦਾ ਹੈ ਨਾ ਰੀਸੈਟ ਆਪਾਂ ਨੇ ਇੱਦਾਂ ਮਾਰਨਾ ਵੀ ਆਪਾਂ ਨੂੰ ਕਿਸੇ ਨਾ ਜਾਣਾ ਕੋਈ ਨਹੀਂ ਨਹੀਂ ਅਗਰ ਰੀਸੈਟ ਦਾ ਆਪਸ਼ਨ ਆ ਗਿਆ ਬਸ ਇਹਦੇ ਪਰ ਓਕੇ ਕਰ ਦੇਣਾ ਆਪਾਂ ਨੇ ਰੀਸੈਟ ਮੈਮਰੀ ਕਾਰਡ ਵਿੱਚ ਆ ਪਰ ਰੀਸੈਟ ਮਾਰੇ ਤਾਂ ਕੋਈ ਖਾਸ ਬੜੀ ਗੱਲ ਨਹੀਂ ਹੋਈ ਬਸ ਉੱਦਾਂ ਹੀ ਰੀਸੈਟ ਰੀਸਟਾਰਟ ਦੀ ਤਰ੍ਹਾਂ ਹੋ ਗਿਆ ਸਟਾਰਟ ਹਾਓ ਟੂ ਅੱਛਾ ਜਿਹੜਾ ਸਾਰਾ ਕੁਝ ਦੱਸਣ ਲੱਗ ਗਿਆ ਇਹ ਲਰਨ ਕਰਨ ਵਾਸਤੇ ਵੀ ਆਹ ਪ੍ਰੈਸ ਬਟਨ ਕਰੋ ਇਹ ਆਪਸਚਰ ਵਗੈਰਾ ਸਾਰਾ ਕੁਝ ਠੀਕ ਹੈ ਜੀ ਇਹ ਹੁਣ ਸਾਨੂੰ ਦੱਸਣ ਲੱਗ ਗਿਆ ਵੀ ਇੱਦਾਂ ਦਾ ਕਰੋ ਪਰ ਜਦ ਕਿ ਸਾਨੂੰ ਪਹਿਲਾਂ ਹੀ ਪਤਾ ਹੈ ਅਤੇ ਚਲੋ ਅਤੇ ਮੈਂ ਹੁਣ ਸੋਚ ਰਿਹਾ ਵੀ ਆਪਾਂ ਹੁਣ ਘਰ ਘਰ ਨੂੰ ਚੱਲੀਏ ਕਿ ਕਿਤੇ ਹੋਰ ਪਾਸੇ ਜਾਣਾ ਅੱਜ ਤਾਂ ਮੇਰਾ ਪੇਟ ਖੁੱਲ੍ਹਾ ਕੱਲ੍ਹ ਦਾ ਬਣਾਉਂਦੇ ਹਾਂ ਕਿੱਥੇ ਦਾ ਕੱਲ੍ਹ ਨੂੰ ਹੁਣ ਮੈਂ ਤੁਹਾਨੂੰ ਦੱਸਦਾ ਆਪਣਾ ਹੁਣ ਬਣੂੰਗਾ ਪ੍ਰੋਗਰਾਮ 7 ਨੂੰ ਜਾਂ ਫਿਰ ਜਾਂ ਫਿਰ ਬਣੂਗਾ 10 ਤੋਂ ਬਾਅਦ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੇ ਵਿੱਚ ਕੁਛ ਲੱਗਦਾ ਵੀ ਤੁਹਾਨੂੰ ਵੀ ਹਾਂ ਇਹ ਚੀਜ਼ ਇੱਥੇ ਸੁਧਾਰਨ ਵਾਲੀ ਹੈ ਤਾਂ ਕਿਉਂਕਿ ਤੁਹਾਡੇ ਵਰਗੇ ਸਰੋਤਿਆਂ ਨੇ ਸਾਨੂੰ ਦੱਸਣਾ ਹੈ ਵੀ ਇੱਥੇ ਅਸੀਂ ਗਲਤ ਹੈ ਜਾਂ ਸਹੀ ਹੈ ਕਿਉਂਕਿ ਆਪਣੇ ਆਪ ਨੂੰ ਹਲੇ ਪਤਾ ਨਹੀਂ ਹੈਗਾ ਵੀ ਕਿੰਨੇ ਕੁ ਜੋਗੇ ਹੈਗੇ ਆ ਕਿਆ ਨਹੀਂ ਹੈਗਾ ਬਹੁਤਾ ਜ਼ਿਆਦਾ ਐਕਸਪੀਰੀਅੰਸ ਨਾ ਹੋਣ ਕਰਕੇ ਅਤੇ ਤੁਹਾਡੇ ਨਾਲ ਅੱਗੇ ਰਿਕੁਐਸਟ ਇਹ ਹੈਗੀ ਵੀ ਸਾਨੂੰ ਜ਼ਰੂਰ ਦੱਸਿਆ ਕਰੋ ਇਹਦੇ ਬਾਰੇ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਹਦੇ ਨਾਲ ਸਾਡੀ ਹੌਸਲਾ ਅਫਜ਼ਾਈ ਵੀ ਹੁੰਦੀ ਹੈ ਅਤੇ ਚੈਨਲ ਨੇ ਗਰੋ ਵੀ ਇੱਦਾਂ ਹੀ ਹੋਣਾ ਠੀਕ ਹੈ ਜੀ ਮਿਲਦੇ ਹਾਂ ਅਗਲੀ ਵੀਡੀਓ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ